ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਜੀ ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਸੋਨਮਾਰਗ। ਗੁਲਮਾਰਗ ਤੋਂ ਆਪਾਂ ਬਾਇਆ ਕਸ਼ਮੀਰ ਹੁੰਦੇ ਆ ਗਏ ਸੋਨਮਾਰਗ। ਸੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਹੈ ਸੋਨਮਾਰਗ। ਇਹ ਹੈ ਸੋਨਮਾਰਗ ਵਾਲੀ ਨਦੀ। ਆਪਾਂ ਨਦੀ ਦੇ ਦੂਸਰੇ ਪਾਸੇ ਆ ਔਨ ਰੋਡ। ਸੋ ਅੱਜ ਦੀ ਜਿਹੜੀ ਨਾਈਟ ਹੋਲਟਿੰਗ ਆ ਉਹ ਇੱਥੇ ਹੀ ਆ। ਪਰ ਇੱਦਾਂ ਦਾ ਮੌਸਮ ਹੋਵੇ ਤੇ ਕਹਿੰਦੇ ਨੇ ਪੰਜਾਬੀਆਂ ਦੇ ਚਾਹ ਨਾ ਜਿਹੜੇ ਚੁੱਲ੍ਹੇ 'ਤੇ ਫਿਰ ਸਵਾਦ ਨਹੀਂ ਆਉਂਦਾ।